ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹ ਦੱਸਣ ਲੱਗਾ ਕਿ ਇਹ 1 ਸਾਲ ਹੋ ਗਿਆ ਮੈਨੂੰ ਬਣਾਏ ਹੋਏ ਨੂੰ। ਇਹਦੇ ਵਿੱਚ ਮੈਨੂੰ ਕੀ ਕਮੀਆਂ ਆਈਆਂ ਤੇ ਕਿੰਨਾ ਮੈਨੂੰ ਬੈਨੀਫਿਟ ਮਿਲਿਆ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੇਵਕ ਸਿੰਘ ਅਤੇ ਤੁਸੀਂ ਵੇਖ ਰਹੇ ਹੋ ਸੇਵਕ ਸਿੰਘ YouTube ਚੈਨਲ ਅਤੇ ਮਿਸਟਰ ਸੇਵਕ ਮਕੈਨੀਕਲ ਫੇਸਬੁੱਕ ਪੇਜ। ਅੱਜ ਮੈਂ ਤੁਹਾਡੇ ਲਈ ਇੱਕ ਵਾਰੀ ਫਿਰ ਵੀਡੀਓ ਲੈ ਕੇ ਆਇਆ ਸਾਈਕਲ ਦੀ, ਜੋ ਕਿ ਬੈਟਰੀ 'ਤੇ ਚੱਲਣ ਵਾਲਾ। ਕਿੰਨਾ ਆਪਣਾ ਖਰਚਾ ਆਵੇਗਾ ਤਕਰੀਬਨ ਮੈਂ ਸਾਰੀਆਂ ਗੱਲਾਂ ਇਸ ਵਿੱਚ ਕਰਨੀਆਂ ਚਾਹੂੰਗਾ ਕਿ ਕਿੰਨਾ ਕੁ ਮੇਰਾ ਤੇਲ ਬਚਿਆ, ਕੀ ਕੁਛ ਮੇਰਾ ਇਹਦੇ ਵਿੱਚ ਕੋਈ ਨੁਕਸਾਨ ਹੋਇਆ। ਜਿਵੇਂ ਤੁਸੀਂ ਮੇਰੇ ਪਹਿਲੀ ਵੀਡੀਓ ਵਿੱਚ ਵੇਖਿਆ ਕਿ ਆਪਾਂ ਸਾਈਕਲ ਇਹ ਨਵਾਂ ਲਿਆ ਸੀ, ਤਕਰੀਬਨ ਉਦੋਂ 3700 ਰੁਪਏ ਦਾ ਸਾਈਕਲ ਸੀ ਅਤੇ 5000 ਦੀ ਉਦੋਂ ਮੋਟਰ ਆਈ ਸੀ। ਕੁੱਲ ਮਿਲਾ ਕੇ ਮੇਰਾ 12000 ਰੁਪਇਆ ਖਰਚਾ ਆਇਆ ਸੀ ਇੱਥੇ। ਉਸ ਤੋਂ ਬਾਅਦ 1 ਸਾਲ ਹੋ ਗਿਆ ਜੀ, ਤੇ 1 ਸਾਲ ਵਿੱਚ ਦੀ ਮੈਨੂੰ ਇਸ ਦੀਆਂ ਜੋ ਬੈਟਰੀਆਂ ਉਹ ਚੇਂਜ ਕਰਨੀਆਂ ਪਈਆਂ। 1 ਸਾਲ ਵਿੱਚ ਦੀ ਇਸ ਦੀਆਂ ਬੈਟਰੀਆਂ ਖਰਾਬ ਹੋ ਗਈਆਂ, ਕਿਉਂਕਿ ਮੇਰਾ ਇਹਦੇ ਤੇ ਹਰ ਰੋਜ਼ ਦਾ ਤਕਰੀਬਨ 20 ਤੋਂ 22 ਕਿਲੋਮੀਟਰ ਕਾ ਹੈਗਾ ਹੀ ਆ, ਡੇਲੀ ਚੱਲਦਾ ਵਾ, ਕਿਉਂਕਿ ਬੱਚਾ ਸਕੂਲ ਜਾਂਦਾ ਇੱਥੇ ਤੇ ਤਾਂ ਕਰਕੇ ਹਰ ਰੋਜ਼ ਉਹ ਇੰਨੀ ਕਿਲੋਮੀਟਰ ਹੋ ਜਾਂਦਾ ਵਾ। ਉਸ ਤੋਂ ਬਾਅਦ ਮੇਰੀਆਂ ਇਹ ਬੈਟਰੀਆਂ ਪਈਆਂ ਸੀ ਜੀ, ਮੈਂ ਤੁਹਾਨੂੰ ਦੱਸ ਦੇਵਾਂ ਕਿ ਪਹਿਲਾਂ 3000 ਦੀਆਂ, ਫਿਰ ਪਹਿਲੀਆਂ ਵਿੱਚੋਂ ਕੱਟ ਕਟਾ ਕੇ 2500 ਰੁਪਈਆ ਆਪਣਾ ਲੱਗਾ 1 ਸਾਲ ਬਾਅਦ। ਯਾਨੀ ਜੇ ਆਪਾਂ ਦੀ ਖਰਚੇ ਦੀ ਗੱਲ ਕਰੀਏ ਵੀ 1 ਸਾਲ ਚੱਲਣ ਤੋਂ ਬਾਅਦ ਆਪਣਾ 2500 ਰੁਪਈਆ ਬੈਟਰੀਆਂ 'ਤੇ ਖਰਚਾ ਆਉਂਦਾ। ਉਸ ਤੋਂ ਬਾਅਦ ਇਹ ਜੋ ਚੈਨ ਸੈੱਟ ਆ ਇਹ ਹਜੇ ਉਹੀ ਚੱਲਦਾ ਪਿਆ, ਇਹਨੂੰ ਕੁਝ ਵੀ ਨਹੀਂ ਹੋਇਆ। ਸਿਰਫ ਥੋੜ੍ਹੇ ਸਮੇਂ ਬਾਅਦ, ਜਿਵੇਂ ਆ ਚੈਨ ਹੁਣ ਤੁਸੀਂ ਵੇਖ ਸਕਦੇ ਹੋ ਢਿੱਲੀ ਹੋਈ ਆ, ਇਹ ਕੱਸ ਲਈ ਦੀ ਆ। ਇਹਦੇ ਵਾਸਤੇ ਇੱਥੇ ਐਡਜਸਟਮੈਂਟ ਬਣੀ ਹੋਈ ਆ ਇੱਥੇ ਪੱਤੀ ਦੇ ਵਿੱਚ, ਆ ਦੇਖਿਓ। ਇਹ ਜਿਹੜੀ ਮੋਟਰ ਆ ਇਹਨੂੰ ਹਜੇ ਤੱਕ ਕੋਈ ਪ੍ਰੋਬਲਮ ਨਹੀਂ ਆਈ, ਬਿਲਕੁਲ ਸਹੀ ਚੱਲਦੀ ਆ। ਹਾਲਾਂਕਿ ਇਹ ਮੇਡ ਇਨ ਚਾਈਨਾ ਦੀ ਮੋਟਰ ਆ, ਬਿਲਕੁਲ ਓਕੇ ਆ। ਲੇਕਿਨ ਜ਼ਿਆਦਾ ਚੱਲਣ ਦੇ ਨਾਲ, ਕਿਉਂਕਿ ਇੱਕ ਤਾਂ ਇਹਦੀ ਸਪੀਡ ਜ਼ਿਆਦਾ ਰਹਿੰਦੀ ਆ, ਉਸ ਤੋਂ ਬਾਅਦ ਇਹਦੇ ਵਿੱਚ ਆ ਥੋੜ੍ਹੀ ਜਿਹੀ ਪਲੇ ਪੈ ਜਾਂਦੀ ਆ ਗੋਲੀਆਂ ਦੇ ਵਿੱਚ। ਇਹ ਥੋੜ੍ਹੇ ਸਮੇਂ ਬਾਅਦ ਆਪਾਂ ਕਿਸੇ ਸਾਈਕਲ ਵਾਲੇ ਮਿਸਤਰੀ ਤੋਂ ਇਹ ਕਸਾਉਣੇ ਪੈਂਦੇ ਇੱਥੋਂ, ਜਿਹੜੀਆਂ ਕੋਣਾਂ ਹੁੰਦੀਆਂ ਇਹਦੀਆਂ। ਦੂਜਾ, ਕੁਛ ਵੀਰਾਂ ਨੇ ਕਮੈਂਟ ਕੀਤੇ ਸੀ ਕਿ ਆਪਾਂ ਜਦੋਂ ਇਹ ਚੱਲਦਾ ਹੁੰਦਾ ਤੇ ਆਪਾਂ ਪੈਡਲ ਕਿਵੇਂ ਰੋਕਦੇ ਆ। ਇਹ ਮੈਂ ਤੁਹਾਨੂੰ ਇੱਥੇ ਵਿਖਾਉਣਾ ਚਾਹੁੰਦਾ ਚਲਾ ਕੇ। ਆ ਦੇਖਿਓ ਸਵਿੱਚ ਲੱਗੀ ਵੀ ਆ। ਇਸ ਵਾਰ ਉਹ ਧੁੰਦ ਦੇ ਵਿੱਚ ਮੈਂ ਇੱਥੇ ਪੀਲੀਆਂ ਲਾਈਟਾਂ ਲਗਾ ਦਿੱਤੀਆਂ ਸੀਗੀਆਂ ਇੱਥੇ, ਅੱਗੇ ਪਿੱਛੇ ਪਤਾ ਲੱਗ ਜਾਂਦਾ। ਆ ਦੇਖਿਓ ਚੱਲੂਗਾ ਇਹ, ਠੀਕ ਹੈ। ਪੈਡਲ ਆਪਾਂ ਜਿਵੇਂ ਮਰਜ਼ੀ ਇਹਨੂੰ ਰੋਕ ਸਕਦੇ ਹਾਂ, ਸਿਰਫ ਮੋਟਰ ਚੱਲੀ ਜਾਂਦੀ ਹੈ। ਜੇ ਆਪਾਂ ਬੈਟਰੀਆਂ ਤੋਂ ਜ਼ਿਆਦਾ ਬੈਕਅਪ ਲੈਣਾ ਤੇ ਫਿਰ ਆਪਾਂ ਨਾਲ ਦੀ ਨਾਲ ਇਹਦੇ ਪੈਡਲ ਵੀ ਮਾਰ ਸਕਦੇ ਹਾਂ। ਦੋਵੇਂ ਕੁਛ ਹੀ, ਪੈਡਲ ਵੀ ਚੱਲਣਗੇ ਤੇ ਮੋਟਰ ਵੀ ਚੱਲੇਗੀ, ਦੋਵੇਂ ਕੁਛ ਹੀ ਚੱਲਦਾ। ਇਹ ਤਾਂ ਹੋਊਗਾ ਜੀ ਇਹਦੀਆਂ ਖੂਬੀਆਂ। ਹੁਣ ਆਪਾਂ ਕੁਛ ਕਮੀਆਂ ਇਹਦੀਆਂ ਦੇਖ ਲਈਏ। ਸਭ ਤੋਂ ਪਹਿਲਾਂ ਵੈਸੇ ਕਮੀ ਨਹੀਂ ਮੈਂ ਇਹਨੂੰ ਕਹੂੰਗਾ, ਸਾਵਧਾਨੀ ਆਪਾਂ ਕਹਿ ਸਕਦੇ ਹਾਂ। ਜੇ ਤੁਸੀਂ ਵੀ ਇਹ ਸਾਈਕਲ ਬਣਾਉਣਾ ਨਾ, ਇੱਥੇ ਦਾ ਚਾਰਜਿੰਗ ਪੁਆਇੰਟ ਆਹ ਵਾਲਾ, ਇੱਥੇ ਚਾਰਜ ਲੱਗਦਾ ਇਹਦਾ, ਆਹ ਵਾਲਾ ਇਹਦਾ ਚਾਰਜਰ। ਇਹ ਇੱਕ ਵਾਰੀ ਜੋ ਬੈਟਰੀ ਫੁੱਲ ਕਰਨ ਵਾਸਤੇ ਤਕਰੀਬਨ 6-7 ਘੰਟੇ ਲੱਗ ਜਾਂਦੇ ਇਹਨੂੰ। ਜੇ ਬਿਲਕੁਲ ਡਾਊਨ ਬੈਟਰੀ ਆ, 6-7 ਘੰਟੇ ਵਿੱਚ ਦੀ ਇਹ ਫੁੱਲ ਚਾਰਜ ਹੋ ਜਾਂਦੀ ਆ। ਇਹ ਵਾਲਾ ਜਿਹੜਾ ਇਹਦਾ ਚਾਰਜ ਪੁਆਇੰਟ ਆ ਨਾ, ਕਈ ਵਾਰੀ ਗਲਤੀ ਦੇ ਨਾਲ, ਕਿਉਂਕਿ ਮੇਰੇ ਨਾਲ ਇਹ ਹੋਇਆ ਸੀ, ਕੋਈ ਸਾਈਕਲ ਮੰਗ ਕੇ ਲਗਿਆ ਸੀ, ਉਹਨੇ ਆਹ ਚਾਬੀ ਇੱਥੇ ਲਗਾ ਦਿੱਤੀ। ਇਹਦੇ ਅੰਦਰ ਇੱਕ ਛੋਟੀ ਜਿਹੀ ਡੱਬੀ ਹੁੰਦੀ ਆ, ਕੰਟਰੋਲਰ ਹੁੰਦਾ ਜੋ ਇਸ ਨੂੰ ਚਲਾਉਂਦਾ, ਉਹ ਖਰਾਬ ਹੋ ਗਿਆ ਸੀ। ਇਸ ਲਈ ਜਿਹੜਾ ਇਹ ਚਾਰਜਿੰਗ ਪੁਆਇੰਟ ਹੈ, ਕੋਸ਼ਿਸ਼ ਕਰੋ ਜਾਂ ਤਾਂ ਥੱਲੇ ਲਵਾ ਦਿਓ, ਤਾਂ ਕਿ ਮਤਲਬ ਕਿ ਕੋਈ ਬੰਦਾ ਉਹਦੇ ਵਿੱਚ ਚਾਬੀ ਨਾ ਲਾ ਸਕੇ ਭੁਲੇਖੇ ਦੇ ਨਾਲ, ਨਹੀਂ ਤਾਂ ਖਰਾਬ ਹੋ ਸਕਦਾ। ਮੈਂ ਉਸ ਤੋਂ ਬਾਅਦ ਇੱਥੇ ਢੱਕਣ ਲਗਾ ਦਿੱਤਾ ਸੀ ਇੱਥੇ। ਜੇ ਆਪਾਂ ਇਹਦੀ ਬਿਜਲੀ ਦੀ ਗੱਲ ਕਰੀਏ ਵੀ ਬਿਜਲੀ ਕਿੰਨੇ ਕੀ ਖਾਂਦਾ, ਇਹ 2.5-3 ਰੁਪਏ ਦੀ ਮਸਾ ਖਾਊਗਾ ਇੱਕ ਵਾਰੀ ਚਾਰਜ ਕਰਨ ਤੇ। 20 ਕਿਲੋਮੀਟਰ ਚੱਲੇਗਾ ਉਸ ਤੋਂ ਬਾਅਦ। ਤੇ ਇੱਕ ਇਹਦੇ 'ਚ ਹੋਰ ਹੁੰਦਾ ਹੈ, ਜਿਹੜਾ ਆਹ ਵਾਲਾ ਇਹਦਾ ਹੈਗਾ ਨਾ ਐਕਸੀਲੇਟਰ, ਇਹਦੇ ਵਿੱਚ ਪ੍ਰੋਬਲਮ ਇਹ ਆਉਂਦੀ ਆ ਵੀ ਇਹਦਾ ਜਿਹੜਾ ਪਾਈਪ ਆ ਹੈਂਡਲ ਦਾ, ਸਟੀਲ ਦਾ ਪਾਈਪ, ਇਹ ਥੋੜ੍ਹਾ ਲੰਬਾ ਘੱਟ ਹੁੰਦਾ। ਇਹ ਫਿਰ ਕਈ ਵਾਰੀ ਬੰਦਾ ਇੱਥੋਂ ਐਂ ਜ਼ੋਰ ਪਾਉਂਦਾ ਰਹਿੰਦਾ। ਇਸ ਲਈ ਇਹ ਵੀ ਥੋੜ੍ਹਾ ਜਿਹਾ ਆਪਾਂ ਨੂੰ ਬਚਾ ਕੇ ਰੱਖਣਾ ਪਊਗਾ ਵੀ ਜ਼ੋਰ ਨਾ ਪਵੇ। ਜਾਂ ਜਿਹੜਾ ਇਹ ਪਾਈਪ ਆ ਇਹਨੂੰ ਥੋੜ੍ਹਾ ਲੰਬਾ ਕਰ ਲਓ ਤੁਸੀਂ, ਕਿਉਂਕਿ ਪਾਈਪ ਇੱਥੋਂ ਤੱਕ ਰਹਿ ਜਾਂਦਾ ਅਤੇ ਆਪਣਾ ਹੱਥ ਉੱਤੇ ਹੁੰਦਾ ਅਤੇ ਉਹ ਇਹ ਵਾਰ-ਵਾਰ ਖ਼ਰਾਬ ਹੋ ਸਕਦਾ ਤੁਹਾਡਾ। ਵੈਸੇ ਜਿਹੜਾ ਇਹ ਮੇਰਾ ਐਕਸੀਲੇਟਰ ਹੈ, ਜਿਹੜਾ ਪਹਿਲਾਂ ਲੱਗਾ ਸੀ ਉਹੀ ਆ। ਸਿਰਫ ਇਹਦਾ ਮੈਂ ਤੁਹਾਨੂੰ ਬੱਚਤ ਵਾਸਤੇ ਕਹਿੰਦਾ ਵੀ ਇਹਨੂੰ ਇੱਥੋਂ ਦਬਾ ਨਾ ਦਿਓ। ਇੱਥੋਂ ਤੱਕ ਪਾਈਪ ਆ, ਅਤੇ ਜੇ ਪਾਈਪ ਸਿਰੇ ਤੱਕ ਹੋਵੇ ਤਾਂ ਕੋਈ ਮਸਲਾ ਨਹੀਂ। ਇਹ ਸਿਰਫ ਪਾਈਪ ਘੱਟ ਕਰਕੇ ਇੱਥੋਂ ਇਹ ਟੁੱਟ ਜਾਂਦਾ। ਦੂਜਾ, ਇਹਦਾ ਇੱਕ ਸਵਾਲ ਤੁਹਾਡਾ ਹੋਰ ਆਉਂਦਾ ਹੁੰਦਾ ਸੀ ਕਿ ਇਹਦੀ ਜਿਹੜੀ ਮੋਟਰ ਆ ਇਹਦੇ ਵਿੱਚ ਪਾਣੀ ਪੈ ਜਾਂਦਾ, ਲੇਕਿਨ ਇਹਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਕੋਈ ਪਾਣੀ ਨਹੀਂ ਪੈਂਦਾ। ਸ਼ੀਲਡ ਮੋਟਰ ਆ, ਬਿਲਕੁਲ ਕਵਰ ਕੀਤੀ ਹੋਈ ਆ। ਬਸ ਇਹਦੇ ਵਿੱਚ ਇਹ ਆ ਵੀ ਇਹ ਪਾਣੀ ਦੇ ਵਿੱਚ ਘੰਟਾ-2 ਘੰਟੇ ਖੜ੍ਹੀ ਨਾ ਰਹੇ। ਜੇ ਆਪਾਂ ਪਾਣੀ ਦੇ ਵਿੱਚ ਲੰਘਣਾ ਜਾਂ ਇਹਦੇ ਉੱਤੇ ਮੀਂਹ ਪੈਂਦਾ, ਕੋਈ ਮਸਲਾ ਨਹੀਂ, ਕੁਛ ਵੀ ਨਹੀਂ ਹੁੰਦਾ ਇਸ ਨੂੰ। ਜਿਹੜਾ ਇਹਦਾ ਬਾਕੀ ਸਰਕਟ ਵਗੈਰਾ ਲੱਗਾ ਹੋਇਆ, ਕੰਟਰੋਲਰ ਆ ਮੋਟਰ ਨੂੰ ਚਲਾਉਣ ਵਾਸਤੇ, ਉਹ ਇਹਦੇ ਵਿੱਚ ਲੱਗਾ ਹੋਇਆ ਬਾਕਸ ਦੇ ਵਿੱਚ।
ਵੈਸੇ ਤਾਂ ਉਹ ਵੀ ਸ਼ੀਲਡ ਕੀਤਾ ਹੁੰਦਾ ਚੰਗੀ ਤਰ੍ਹਾਂ, ਲੇਕਿਨ ਜੇ ਉਹ ਪਾਣੀ ਤੋਂ ਬਚਾਇਆ ਜਾਵੇ ਕਿਉਂਕਿ ਉਹਦੇ ਵਿੱਚ ਜੋੜ ਹੁੰਦੇ ਆ, ਉਹ ਸਾਰਾ ਇਹਦੇ ਵਿੱਚ ਕਵਰ ਕੀਤਾ ਹੋਇਆ। ਅਤੇ ਇਹਦੀ ਬਾਕੀ ਮੇਰੀ ਨਾ ਇੱਕ ਪੂਰੀ ਵੀਡੀਓ ਡਿਟੇਲ ਦੇ ਨਾਲ ਬਣਾਈ ਹੋਈ ਹੈ, ਜਿਹੜਾ ਇਹਦਾ ਕੰਟਰੋਲਰ ਵਗੈਰਾ, ਉਹਦੀਆਂ ਤਾਰਾਂ ਕਿਵੇਂ ਲਗਾਉਣੀਆਂ, ਅਤੇ ਤਕਰੀਬਨ ਜਿੰਨਾ ਵੀ ਤੁਹਾਨੂੰ ਸਮਾਨ ਮਿਲੇਗਾ ਕਿੱਟ ਨੂੰ ਫਿੱਟ ਕਿਵੇਂ ਕਰਨਾ। ਇਹਦੇ ਵਾਸਤੇ ਤੁਹਾਨੂੰ ਮੇਰੇ YouTube ਚੈਨਲ 'ਤੇ ਜਾਣਾ ਪਵੇਗਾ, ਕਿਉਂਕਿ ਉੱਥੇ ਮੇਰੇ ਲਿੰਕ ਦਿੱਤੇ ਹੋਏ ਆ ਉਸ ਵੀਡੀਓ ਦੇ ਵਿੱਚ, ਸਾਈਕਲ ਵਾਲੀ ਵੀਡੀਓ ਦੇ ਵਿੱਚ। ਅਤੇ ਜੇ ਤੁਸੀਂ ਇਹ ਕਿੱਟ ਵਗੈਰਾ ਮੰਗਵਾਉਣੀ ਆ ਅਤੇ ਉੱਥੇ ਲਿੰਕ ਦਿੱਤੇ ਹੋਏ ਆ, ਤੁਸੀਂ ਐਮਾਜੋਨ ਤੋਂ ਇਹ ਕਿੱਟ ਮੰਗਵਾ ਸਕਦੇ ਹੋ ਡਬਲ ਹੱਬ ਵਾਲੀ। ਪਰ ਬਣਾਉਣਾ ਤੁਹਾਨੂੰ ਆਪ ਪਵੇਗਾ, ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ। ਤਰੀਕਾ ਮੈਂ ਦੱਸ ਦਿੱਤਾ, ਅਤੇ ਬਾਕੀ 1 ਸਾਲ ਚਲਾ ਕੇ ਮੈਂ ਰਿਵਿਊ ਵੀ ਦੱਸ ਦਿੱਤੇ ਆ ਕਿ ਕਾਮਯਾਬ ਚੀਜ਼ ਆ, ਤੁਸੀਂ ਬਣਾ ਕੇ ਆਪਣਾ ਘਰੇ ਰੱਖ ਸਕਦੇ ਆ। ਤੁਸੀਂ ਮੇਰੀ ਪਹਿਲੀ ਵੀਡੀਓ ਹੀ ਵੇਖਿਆ ਸੀ ਕਿ ਜਿਹੜਾ ਆਪਾਂ ਦੂਜਾ ਫਲਾਈ ਵੀਲ ਲਾਇਆ ਸੀ ਨਾ, ਇਹ ਮੈਂ ਇੱਥੇ ਵੈਲਡਿੰਗ ਹੀ ਕਰ ਦਿੱਤਾ ਸੀ। ਲੇਕਿਨ ਹੁਣ ਜੇ ਤੁਸੀਂ ਕਿੱਟ ਮੰਗਵਾਉਣੀ ਆ ਅਤੇ ਉਹਦੇ ਵਿੱਚ ਹੱਬ, ਉਹਦੇ ਦੋਵੇਂ ਪਾਸੇ ਚੂੜੀ ਹੁੰਦੀ ਆ ਅਤੇ ਉਹਦਾ ਸਪੈਸ਼ਲ ਫਲਾਈ ਵੀਲ ਹੁੰਦਾ, ਉਹ ਤੁਸੀਂ ਮੰਗਾ ਸਕਦੇ ਆ। ਅਤੇ ਇਹਦਾ ਜਿਹੜਾ ਲਿੰਕ ਆ, ਜੇ ਤੁਸੀਂ ਇਹ ਲਿੰਕ ਡਬਲ ਹੱਬ ਵਾਲਾ ਲੈਣਾ ਨਾ, ਮੇਰੇ YouTube ਚੈਨਲ 'ਤੇ ਜਾਣਾ ਪਊਗਾ ਅਤੇ ਉਹਦੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦਿੱਤਾ ਹੋਇਆ। ਅੱਜ ਦੀ ਆਪਣੀ ਵੀਡੀਓ ਇੰਨੀ ਸੀ ਜੀ। ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਵੀ ਕਰ ਦਿਓ, ਲਾਈਕ ਕਰ ਦਿਓ ਅਤੇ ਕਮੈਂਟ ਕਰ ਦਿਓ। ਜੇ ਤੁਸੀਂ ਸਾਡੇ ਫੇਸਬੁੱਕ ਪੇਜ 'ਤੇ ਪਹਿਲੀ ਵਾਰੀ ਆਏ ਹੋ ਤਾਂ ਇਸ ਨੂੰ ਫੋਲੋ ਲਾਜ਼ਮੀ ਕਰਿਓ ਜੀ। ਧੰਨਵਾਦ ਜੀ।